ਹਾਂਜੀ ਮੈਮ, ਤੁਸੀਂ ਸੈਕੰਡ ਵਿਜ਼ਿਟ ਲਈ ਆਏ ਸੀ ਮੇਰੇ ਕੋਲ ਅੱਜ। ਯੈਸ ਸਰ, ਹਾਂਜੀ। ਤੇ ਆਫਟਰ ਵਿਜ਼ਿਟ 1 ਤੇ ਹੁਣ ਦੇ ਵਿੱਚ ਕੀ ਡਿਫਰੈਂਸ ਸੀਗਾ, ਜੋ ਤੁਹਾਡੀ ਪ੍ਰੋਬਲਮ ਸੀਗੀਆਂ ਕੀ ਸਰ ਨੋਟਿਸ? ਜਦੋਂ ਫਸਟ ਟਾਈਮ ਆਈ ਸੀ ਉਦੋਂ ਮਤਲਬ ਕਿ 80% ਫਰਕ ਪੈ ਗਿਆ ਸੀ ਮੈਨੂੰ, ਓਕੇ ਕਾਫੀ ਜ਼ਿਆਦਾ। ਘਰ ਜਾ ਕੇ ਵੀ ਮਤਲਬ ਕਿ ਕੋਈ ਮੈਂ ਕੰਮ ਵੀ ਕੀਤਾ, ਕੋਈ ਹੈਵੀਨੈਸ ਨਹੀਂ ਫੀਲ ਹੋਈ। ਓਕੇ। ਲੇਕਿਨ ਹੁਣ ਮਤਲਬ ਕਿ 99% ਮੈਨੂੰ ਆਫਟਰ ਸੈਕੰਡ relief ਲੱਗ ਰਿਹਾ। ਐਡਜਸਟਮੈਂਟ ਹਾਂਜੀ। ਰਿਲੀਫ ਲੱਗ ਰਿਹਾ। ਚਲੋ ਸੈਟੀਸਫਾਈਡ ਹੋ ਜੀ? ਹਾਂਜੀ ਸਰ। ਥੈਂਕ ਯੂ ਜੀ।